ਕਈ ਵਾਰ ਆਦਮੀ ਅਜਿਹੇ ਪਲ ਵਿੱਚੋਂ ਲੰਘਦਾ ਹੈ ਜਦੋਂ ਉਹਦਾ ਸਰੀਰ ਸਾਥ ਨਹੀਂ ਦਿੰਦਾ ਅਤੇ ਉਹਨੂੰ ਸਮਝ ਨਹੀਂ ਆਉਂਦੀ ਕਿ ਕਿਉਂ। ਪਰ ਉਸ ਬਾਰੇ ਗੱਲ ਕਰਨੀ ਵੀ ਉਸ ਲਈ ਇੱਕ ਸ਼ਰਮਿੰਦਗੀ ਬਣ ਜਾਂਦੀ ਹੈ, ਕਿਉਂਕਿ ਇਹ ਉਸਦੇ ਬਹੁਤ ਨਿੱਜੀ ਜ਼ਿੰਦਗੀ ਦਾ ਇੱਕ ਪਲ ਹੁੰਦਾ ਹੈ। ਸਰੀਰ ਵਿੱਚ ਚਾਹਤ ਦੀ ਘਾਟ ਨਹੀਂ ਹੁੰਦੀ, ਸਾਥੀ ਨਾਲ ਨੇੜਤਾ ਵੀ ਸੱਚੀ ਹੁੰਦੀ ਹੈ ਤੇ ਸਰੀਰ ਵਿੱਚ ਕੋਈ ਖਰਾਬੀ ਵੀ ਨਹੀਂ ਹੁੰਦੀ। ਅਤੇ ਫਿਰ ਵੀ ਐਨ ਮੌਕੇ ਤੇ ਸਰੀਰ ਹਿਚਕਚਾ ਜਾਂਦਾ ਹੈ। ਇੱਛਾ ਖਤਮ ਹੋਣ ਕਰਕੇ ਨਹੀਂ, ਪਿਆਰ ਘਟਣ ਕਰਕੇ ਨਹੀਂ, ਸਗੋਂ ਇਸ ਲਈ ਕਿ ਅੰਦਰ ਕੁਝ ਬਦਲ ਗਿਆ ਹੁੰਦਾ ਹੈ। ਜ਼ਿਆਦਾਤਰ ਮਰਦਾਂ ਲਈ ਇਹ ਪਲ ਸ਼ਰਮਨਾਕ ਹੁੰਦਾ ਹੈ। ਕਈ ਇਸ ਨੂੰ ਨਾਕਾਮੀ ਮੰਨ ਲੈਂਦੇ ਨੇ ਤੇ ਬਹੁਤੇ ਇਸ ਨੂੰ ਕੋਈ ਨਾ ਹੀ ਨਹੀਂ ਦਿੰਦੇ। ਪਰ ਜੇ ਇਹ ਪਲ ਮਰਦਾਨਗੀ ਬਾਰੇ ਕੋਈ ਫੈਸਲਾ ਨਾ ਹੋ ਕੇ ਸਗੋਂ ਇਸ ਗੱਲ ਦੀ ਝਲਕ ਹੋਵੇ ਕਿ ਦਬਾਅ ਹੇਠ ਨਰਵਸ ਸਿਸਟਮ ਕਿਵੇਂ ਪ੍ਰਤੀਕਿਰਿਆ ਕਰਦਾ। ਅੱਜ ਆਪਾਂ ਜੇ ਨਾ ਹੋਇਆ ਦੀ ਚਿੰਤਾ, ਜਿਸ ਨੂੰ ਅੰਗਰੇਜ਼ੀ ਵਿੱਚ ਪਰਫਾਰਮੈਂਸ ਐਂਜ਼ਾਇਟੀ ਕਿਹਾ ਜਾਂਦਾ, ਬਾਰੇ ਗੱਲ ਕਰਾਂਗੇ ਅਤੇ ਇਸ ਬਾਰੇ ਕਿ ਇਹ ਸਾਨੂੰ ਧਿਆਨ, ਡਰ ਅਤੇ ਅੰਦਰੂਨੀ ਸੁਰੱਖਿਆ ਬਾਰੇ ਕੀ ਸਿਖਾਉਂਦੀ ਹੈ। ਸਾਇੰਸ ਆਫ ਮਾਈਂਡ ਦੇ ਸਰੋਤਿਆਂ ਨੂੰ ਮੇਰੇ ਰਿਸ਼ਪਾਲ ਸੋਹਤਾ ਵੱਲੋਂ ਜੀ ਆਇਆਂ ਨੂੰ। 1994 ਦੀ ਗੱਲ ਹੈ, ਨਾਰਵੇ ਦੀਆਂ ਵਿੰਟਰ ਓਲੰਪਿਕਸ ਦੀ ਸਕੀ ਜੰਪਿੰਗ ਦਾ ਟੀਮ ਮੁਕਾਬਲਾ ਚੱਲ ਰਿਹਾ ਸੀ। ਜਾਪਾਨ ਦੀ ਟੀਮ ਸਭ ਤੋਂ ਅੱਗੇ ਸੀ, ਬਸ ਇੱਕ ਜੰਪ ਰਹਿੰਦਾ ਸੀ। ਗੋਲਡ ਮੈਡਲ ਜਿੱਤਣ ਲਈ ਸਿਰਫ 105 ਮੀਟਰ ਦੀ ਲੋੜ ਸੀ ਅਤੇ ਜੰਪ ਕਰਨ ਵਾਲਾ ਸੀ ਉਹਨਾਂ ਦੀ ਟੀਮ ਦਾ ਲੀਡਰ ਮਸਾਹਿਕੋ ਹਰਾਡਾ। ਉਹ ਪਹਿਲਾਂ ਹੀ 122 ਮੀਟਰ ਤੱਕ ਜੰਪ ਕਰ ਚੁੱਕਾ ਸੀ, ਇਸ ਲਈ ਇਹ ਕੋਈ ਵੱਡੀ ਗੱਲ ਨਹੀਂ ਸੀ। ਪਰ ਉਸ ਵੇਲੇ ਜਦੋਂ ਸਾਰੀ ਦੁਨੀਆ ਦੀਆਂ ਅੱਖਾਂ ਉਸ 'ਤੇ ਟਿਕੀਆਂ ਸਨ, ਉਹ ਉਸ ਪਲ ਦੇ ਭਾਰ ਨੂੰ ਨਾ ਝੱਲ ਸਕਿਆ। ਉਹਦਾ ਜੰਪ ਸਿਰਫ 97.5 ਮੀਟਰ ਰਿਹਾ ਤੇ ਗੋਲਡ ਮੈਡਲ ਜਰਮਨੀ ਕੋਲ ਚਲਾ ਗਿਆ। ਉਹਦੀ ਕਾਬਲੀਅਤ ਨਹੀਂ ਸੀ ਬਦਲੀ, ਉਹਦੀ ਤਿਆਰੀ ਨਹੀਂ ਸੀ ਬਦਲੀ, ਸਿਰਫ ਉਸ ਪਲ ਦਾ ਭਾਰ ਬਦਲ ਗਿਆ ਸੀ। ਅਜਿਹੇ ਪਲ ਸਾਡੇ ਜੀਵਨ ਵਿੱਚ ਵੀ ਆਉਂਦੇ ਨੇ, ਜਦੋਂ ਸਭ ਕੁਝ ਠੀਕ ਚੱਲ ਰਿਹਾ ਹੁੰਦਾ ਹੈ, ਪਰ ਠੀਕ ਉਸ ਵੇਲੇ ਨਹੀਂ ਰਹਿੰਦਾ ਜਦੋਂ ਸੱਚਮੁੱਚ ਉਹਦੇ ਠੀਕ ਹੋਣ ਦੀ ਲੋੜ ਹੁੰਦੀ ਹੈ। ਟੈਨਿਸ ਦਾ ਖਿਡਾਰੀ ਟ੍ਰੇਨਿੰਗ ਦੌਰਾਨ ਕਿਸੇ ਸਰਵ ਨੂੰ ਨਿਪੁੰਨਤਾ ਨਾਲ ਕਰ ਲੈਂਦਾ, ਪਰ ਮੈਚ ਦੌਰਾਨ ਉਹ ਸਰਵ ਅਚਾਨਕ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ। ਇੱਕ ਸਪੀਕਰ ਜੋ ਰੋਜ਼ਾਨਾ ਬੜੀ ਸਫਾਈ ਨਾਲ ਬੋਲਦਾ, ਸਟੇਜ ਤੇ ਚੜ੍ਹਦਿਆਂ ਕੰਬਣ ਲੱਗ ਪੈਂਦਾ। ਇਮਤਿਹਾਨ ਵਿੱਚ ਬੈਠੇ ਵਿਦਿਆਰਥੀ ਦੇ ਸਾਹਮਣੇ ਉਹੀ ਸਵਾਲ ਆ ਜਾਂਦਾ ਜਿਹਦਾ ਜਵਾਬ ਉਹਨੂੰ ਜ਼ੁਬਾਨੀ ਯਾਦ ਸੀ, ਪਰ ਸਵਾਲ ਵੇਖਦਿਆਂ ਹੀ ਦਿਮਾਗ ਖਾਲੀ ਹੋ ਜਾਂਦਾ। ਅਤੇ ਜ਼ਿੰਦਗੀ ਦੇ ਸਭ ਤੋਂ ਨਿੱਜੀ ਪਲਾਂ ਵਿੱਚ ਆਪਣੇ ਜੀਵਨ ਸਾਥੀ ਦੇ ਨਾਲ ਪਿਆ ਆਦਮੀ ਪੂਰੀ ਚਾਹਤ ਹੋਣ ਦੇ ਬਾਵਜੂਦ, ਪੂਰੀ ਨੇੜਤਾ ਹੋਣ ਦੇ ਬਾਵਜੂਦ, ਕਈ ਵਾਰ ਬਿਨਾਂ ਕਿਸੇ ਕਾਰਨ ਐਨ ਮੌਕੇ ਤੇ ਸਰੀਰ ਸਾਥ ਨਹੀਂ ਦਿੰਦਾ। ਇਹ ਬਹੁਤ ਨਿੱਜੀ ਲੱਗਦਾ ਹੈ, ਕਮਜ਼ੋਰੀ ਜਿਹੀ, ਤੇ ਸੌਖਿਆਂ ਹੀ ਨਾਕਾਮੀ ਜਾਪ ਸਕਦੀ ਹੈ। ਪਰ ਜੇ ਨਾ ਨਾਕਾਮੀ ਹੋਵੇ ਤੇ ਨਾ ਕਮਜ਼ੋਰੀ, ਸਗੋਂ ਇਸ ਗੱਲ ਦੀ ਨਿਸ਼ਾਨੀ ਹੋਵੇ ਕਿ ਨਰਵਸ ਸਿਸਟਮ ਆਪਣੇ ਤਰੀਕੇ ਨਾਲ ਸੁਰੱਖਿਆ ਕਰ ਰਿਹਾ ਹੈ। ਜਦੋਂ ਅਸੀਂ ਕੋਈ ਸਿੱਖਿਆ ਹੋਇਆ ਕੰਮ ਕਰਦੇ ਹਾਂ, ਦਿਮਾਗ ਉਹਨੂੰ ਆਟੋਮੈਟਿਕ ਤਰੀਕੇ ਨਾਲ ਚਲਾਉਂਦਾ। ਤੁਰਨਾ, ਬੋਲਣਾ, ਟੈਨਿਸ ਸਰਵ ਕਰਨਾ, ਕਾਮ ਉਤੇਜਨਾ, ਇਹਨਾਂ ਪ੍ਰਤੀਕਿਰਿਆਵਾਂ ਨੂੰ ਅਸੀਂ ਸੋਚ ਕੇ ਨਹੀਂ ਚਲਾਉਂਦੇ। ਇਹ ਅਭਿਆਸ ਨਾਲ ਮਜ਼ਬੂਤ ਹੋਏ ਨਿਊਰਲ ਸਰਕਟਾਂ ਨਾਲ ਚੱਲਦੀਆਂ ਹਨ ਅਤੇ ਇਹ ਸਭ ਤੋਂ ਵਧੀਆ ਉਦੋਂ ਕੰਮ ਕਰਦੇ ਹਨ ਜਦੋਂ ਅਸੀਂ ਇਹਨਾਂ ਵੱਲ ਖਾਸ ਧਿਆਨ ਨਾ ਕਰੀਏ। ਪਰ ਜਦੋਂ ਕੁਝ ਦਾਅ 'ਤੇ ਲੱਗਾ ਹੋਵੇ ਜਾਂ ਸਾਨੂੰ ਦਾਅ 'ਤੇ ਲੱਗਿਆ ਮਹਿਸੂਸ ਹੋਵੇ, ਧਿਆਨ ਦਾ ਕੇਂਦਰ ਬਦਲ ਜਾਂਦਾ ਹੈ। ਕੰਮ ਕਰਨ ਦੀ ਬਜਾਏ ਅਸੀਂ ਆਪਣੇ ਆਪ ਨੂੰ ਉਹ ਕੰਮ ਕਰਦਿਆਂ ਵੇਖਣ ਲੱਗ ਪੈਂਦੇ ਹਾਂ। ਅਨੁਭਵ ਕਰਨ ਦੇ ਬਜਾਏ ਅਸੀਂ ਮੁਲਾਂਕਣ ਕਰਨ ਲੱਗ ਪੈਂਦੇ ਹਾਂ। ਕੀ ਮੈਂ ਠੀਕ ਕਰ ਰਿਹਾ? ਕੀ ਇਹ ਹੋ ਜਾਵੇਗਾ? ਜੇ ਮੈਥੋਂ ਨਾ ਹੋਇਆ ਤਾਂ ਇਸ ਦਾ ਕੀ ਨਤੀਜਾ ਹੋਵੇਗਾ? ਧਿਆਨ ਵਿੱਚ ਆਈ ਇਹ ਤਬਦੀਲੀ ਬਹੁਤ ਸੂਖਮ ਹੁੰਦੀ ਹੈ, ਪਰ ਫੈਸਲਾਕੁੰਨ ਹੁੰਦੀ ਹੈ। ਨਿਊਰੋਸਾਇੰਸ ਇਹਨੂੰ ਕਹਿੰਦੀ ਹੈ ਐਕਸਪਲਿਸਿਟ ਮੋਨੀਟਰਿੰਗ, ਮਿੱਥ ਕੇ ਕੀਤੀ ਨਿਗਰਾਨੀ। ਦਿਮਾਗ ਆਟੋਮੈਟਿਕ ਮੋਡ ਤੋਂ
ਥ੍ਰੈਟ ਮੋਨੀਟਰਿੰਗ ਮੋਡ ਵਿੱਚ ਚਲਾ ਜਾਂਦਾ ਹੈ ਅਤੇ ਜਦੋਂ ਇਹ ਹੁੰਦਾ ਹੈ, ਕੰਮ ਕਰਨ ਦੀ ਸਮਰੱਥਾ ਢਹਿ ਜਾਂਦੀ ਹੈ। ਇਹ ਖੇਡਾਂ ਵਿੱਚ ਹੁੰਦਾ ਹੈ, ਲੋਕਾਂ ਸਾਹਮਣੇ ਬੋਲਦਿਆਂ ਵੀ, ਇਮਤਿਹਾਨਾਂ ਵਿੱਚ ਵੀ। ਪਰ ਇਸ ਰੁਝਾਨ ਦੀ ਸਭ ਤੋਂ ਬੇਰਹਿਮ ਝਲਕ ਸਰੀਰਕ ਸੰਬੰਧ ਦੇ ਪਲ ਵਿੱਚ ਸਾਹਮਣੇ ਆਉਂਦੀ ਹੈ। ਸੈਕਸ ਯਾਨੀ ਸੰਭੋਗ ਇਸ ਪੈਟਰਨ ਨੂੰ ਸਭ ਤੋਂ ਵੱਧ ਸੱਚਾਈ ਨਾਲ ਸਾਹਮਣੇ ਲਿਆਉਂਦਾ ਹੈ, ਕਿਉਂਕਿ ਸਰੀਰ ਨਾਟਕ ਨਹੀਂ ਕਰ ਸਕਦਾ। ਇੱਕ ਆਦਮੀ ਇੱਛਾ ਮਹਿਸੂਸ ਕਰ ਸਕਦਾ ਹੈ, ਸਾਥੀ ਲਈ ਖਿੱਚ ਮਹਿਸੂਸ ਕਰ ਸਕਦਾ ਹੈ, ਭਾਵਨਕ ਨੇੜਤਾ ਮਹਿਸੂਸ ਕਰ ਸਕਦਾ ਹੈ, ਪਰ ਇਰੈਕਸ਼ਨ ਪੈਰਾਸਿੰਪੈਥੈਟਿਕ ਨਰਵਸ ਸਿਸਟਮ ਤੇ ਨਿਰਭਰ ਕਰਦੀ ਹੈ। ਆਟੋਨੋਮਿਕ ਨਰਵਸ ਸਿਸਟਮ ਦੀ ਉਹ ਸ਼ਾਖਾ ਜੋ ਸੁਰੱਖਿਆ, ਖੁੱਲ੍ਹਾਪਣ, ਛੱਡ ਦੇ ਨਾਲ ਜੁੜੀ ਹੈ। ਮੁਲਾਂਕਣ ਅੰਦਰ ਦਾਖਲ ਹੁੰਦਾ ਹੈ, ਕੀ ਮੈਂ ਕਰ ਪਾਵਾਂਗਾ? ਜੇ ਮੈਂ ਫੇਲ ਹੋ ਗਿਆ ਤਾਂ? ਜੇ ਫਿਰ ਉਹੀ ਹੋ ਗਿਆ? ਸਿੰਪੈਥੈਟਿਕ ਨਰਵਸ ਸਿਸਟਮ ਸਰਗਰਮ ਹੋ ਜਾਂਦਾ ਹੈ। ਚੌਕਸੀ ਖੁੱਲ੍ਹੇਪਨ ਦੀ ਜਗ੍ਹਾ ਲੈ ਲੈਂਦੀ ਹੈ, ਨਿਗਰਾਨੀ ਅਨੁਭਵ ਦੀ ਜਗ੍ਹਾ ਲੈ ਲੈਂਦੀ ਹੈ, ਕੰਟਰੋਲ ਸਮਰਪਣ ਦੀ ਜਗ੍ਹਾ ਲੈ ਲੈਂਦਾ ਹੈ ਅਤੇ ਸਰੀਰ ਪਿੱਛੇ ਹਟ ਜਾਂਦਾ ਹੈ। ਇੱਛਾ ਖਤਮ ਹੋਣ ਕਰਕੇ ਨਹੀਂ, ਸੁਰੱਖਿਆ ਖਤਮ ਹੋਣ ਕਰਕੇ। ਇਹ ਮਨੋਵਿਗਿਆਨਿਕ ਕਮਜ਼ੋਰੀ ਨਹੀਂ, ਇਹ ਨਿਊਰੋਬਾਇਓਲੋਜੀ ਹੈ। ਉਹ ਪਲ ਜਿੰਨਾ ਵੱਧ ਮਹੱਤਵਪੂਰਨ ਬਣਦਾ, ਉਨਾ ਹੀ ਉਹ ਮੁਸ਼ਕਲ ਹੋ ਜਾਂਦਾ, ਕਿਉਂਕਿ ਮਹੱਤਤਾ ਮੁਲਾਂਕਣ ਨੂੰ ਸੱਦਾ ਦਿੰਦੀ ਹੈ। ਮੁਲਾਂਕਣ ਜਾਂਚ ਨੂੰ, ਜਾਂਚ ਨਿਗਰਾਨੀ ਨੂੰ ਅਤੇ ਨਿਗਰਾਨੀ ਖਤਰੇ ਦੀ ਭਾਵਨਾ ਪੈਦਾ ਕਰਦੀ ਹੈ ਅਤੇ ਖਤਰਾ ਇਰੈਕਸ਼ਨ ਨੂੰ ਖਤਮ ਕਰ ਦਿੰਦਾ। ਇਹੀ ਮੈਕੈਨਿਜ਼ਮ ਹੈ ਖੇਡਾਂ ਵਿੱਚ ਚੋਕ ਹੋ ਜਾਣਾ, ਸਟੇਜ ਤੇ ਘਬਰਾ ਜਾਣਾ, ਇਮਤਿਹਾਨ ਵਿੱਚ ਦਿਮਾਗ ਖਾਲੀ ਹੋ ਜਾਣਾ ਅਤੇ ਉਹ ਸਾਰੇ ਮਹੱਤਵਪੂਰਨ ਪਲ ਜਿੱਥੇ ਐਨ ਮੌਕੇ ਤੇ ਘਬਰਾਹਟ ਘੇਰ ਲੈਂਦੀ ਹੈ। ਪਰ ਸਰੀਰਕ ਸੰਬੰਧਾਂ ਵਿੱਚ ਨਾਕਾਮੀ ਹੋਂਦ ਨੂੰ ਝਟਕਾ ਦਿੰਦੀ ਹੈ, ਆਪੀ ਦੀ ਪਹਿਚਾਣ ਨੂੰ ਹਿਲਾ ਦਿੰਦੀ ਹੈ ਅਤੇ ਇਹ ਸਭ ਤੁਹਾਡੀ ਨਿਗਰਾਨੀ ਨੂੰ ਹੋਰ ਤੇਜ਼ ਕਰ ਦਿੰਦਾ ਹੈ ਤੇ ਆਦਮੀ ਉਸ ਦਲਦਲ ਵਿੱਚ ਹੋਰ ਡੂੰਘਾ ਧੱਸਦਾ ਜਾਂਦਾ ਹੈ। ਇੱਕ ਵਾਰ ਦੀ ਨਾਕਾਮੀ ਅਕਸਰ ਆਪਣੇ ਆਪ ਨੂੰ ਦੁਹਰਾ ਲੈਂਦੀ ਹੈ, ਕਿਉਂਕਿ ਉਹ ਪਲ ਯਾਦ ਬਣ ਜਾਂਦਾ ਹੈ। ਅਗਲੀ ਵਾਰੀ ਇਹ ਇੱਕ ਖਾਮੋਸ਼ ਸਵਾਲ ਨਾਲ ਸ਼ੁਰੂ ਹੁੰਦੀ ਹੈ, ਜੇ ਫਿਰ ਉਹੀ ਹੋ ਗਿਆ ਤਾਂ? ਇਹ ਇਕੱਲਾ ਸਵਾਲ ਹੀ ਕਾਫੀ ਹੁੰਦਾ ਹੈ, ਕਿਉਂਕਿ ਇਸ ਦੇ ਪਿੱਛੇ ਲੁਕਿਆ ਹੁੰਦਾ ਹੈ ਖੌਫ। ਖੌਫ ਧਿਆਨ ਨੂੰ ਸੱਦਾ ਦਿੰਦਾ ਹੈ, ਧਿਆਨ ਜਾਂਚ ਬਣ ਜਾਂਦਾ ਹੈ, ਜਾਂਚ ਨਿਗਰਾਨੀ ਬਣ ਜਾਂਦੀ ਹੈ। ਹੁਣ ਆਦਮੀ ਅਨੁਭਵ ਨਹੀਂ ਕਰ ਰਿਹਾ, ਉਹ ਬਾਹਰ ਖਲੋਤਾ ਅਨੁਭਵ ਨੂੰ ਦੇਖ ਰਿਹਾ ਹੈ, ਨਿਗਰਾਨੀ ਰੱਖ ਰਿਹਾ ਹੈ। ਉਹ ਮਹਿਸੂਸ ਨਹੀਂ ਕਰ ਰਿਹਾ, ਉਹ ਜਾਂਚ ਪੜਤਾਲ ਕਰ ਰਿਹਾ ਹੈ ਅਤੇ ਜਦੋਂ ਸਰੀਰ ਜਾਂਚ ਦਾ ਵਿਸ਼ਾ ਬਣ ਜਾਵੇ, ਉਹ ਸਹਿਯੋਗ ਕਰਨਾ ਛੱਡ ਦਿੰਦਾ ਹੈ। ਜ਼ਿੱਦ ਕਰਕੇ ਨਹੀਂ, ਸੁਰੱਖਿਆ ਕਰਕੇ। ਨਰਵਸ ਸਿਸਟਮ ਤੁਹਾਨੂੰ ਸ਼ਰਮਿੰਦਾ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਪਰ ਤੁਹਾਨੂੰ ਸੁਰੱਖਿਅਤ ਰੱਖਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਰ ਸੈਕਸ ਲਈ ਤੁਹਾਨੂੰ ਪੈਰਾਸਿੰਪੈਥੈਟਿਕ ਸਿਸਟਮ ਦੀ ਲੋੜ ਹੁੰਦੀ ਹੈ, ਨਾ ਕਿ ਸਿੰਪੈਥੈਟਿਕ ਦੀ। ਸਾਨੂੰ ਸਭ ਤੋਂ ਵੱਡਾ ਨੁਕਸਾਨ ਆਪਣੀ ਸਮੱਸਿਆ ਗਲਤ ਸਮਝਣ ਨਾਲ ਹੁੰਦਾ। ਅਕਸਰ ਮਰਦ ਉਸ ਨੂੰ ਆਪਣੀ ਕਮਜ਼ੋਰੀ, ਅਸਮਰੱਥਾ, ਮਰਦਾਨਗੀ ਦੀ ਘਾਟ, ਇੱਛਾ ਦੀ ਘਾਟ ਸਮਝ ਬੈਠਦੇ ਨੇ। ਪਰ ਸਰੀਰ ਕੋਈ ਫੈਸਲਾ ਨਹੀਂ ਸੁਣਾ ਰਿਹਾ, ਉਹ ਸਿਰਫ ਸੁਰੱਖਿਆ ਬਾਰੇ ਫੈਸਲਾ ਕਰ ਰਿਹਾ ਹੈ। ਨਰਵਸ ਸਿਸਟਮ ਨੂੰ ਤੁਹਾਡੀ ਮੈਂ ਦੀ ਪਰਵਾਹ ਨਹੀਂ, ਉਹਨੂੰ ਸਿਰਫ ਖਤਰੇ ਦੀ ਭਾਵਨਾ ਦੀ ਪਰਵਾਹ ਹੈ ਅਤੇ ਇੱਥੋਂ ਹੀ ਮਰਦ ਦੀ ਖਾਮੋਸ਼ੀ ਸ਼ੁਰੂ ਹੁੰਦੀ ਹੈ। ਉਹ ਛੂਹਣਾ ਘੱਟ ਕਰ ਦਿੰਦਾ ਹੈ, ਨੇੜੇ ਜਾਣਾ ਘਟਾ ਦਿੰਦਾ ਹੈ, ਹੌਲੀ ਹੌਲੀ ਦੂਰ ਹੋਣ ਲੱਗਦਾ ਹੈ। ਉਹ ਸਥਿਤੀ ਬਦਲਦਾ ਹੈ, ਮਜ਼ਾਕ ਕਰਦਾ ਹੈ, ਕਹਿੰਦਾ ਕਿ ਥੱਕਿਆ ਹੋਇਆ, ਅੱਖਾਂ ਮਿਲਾਉਣ ਤੋਂ ਵੀ ਕਤਰਾਉਂਦਾ ਹੈ। ਬਾਅਦ ਵਿੱਚ ਇਕੱਲੇ ਬੈਠਿਆਂ ਉਹ ਉਸ ਪਲ ਦੀ ਰੀਲ ਦੁਬਾਰਾ ਚਲਾਉਂਦਾ ਹੈ, ਪਰ ਨੇੜਤਾ ਵਾਲਾ ਹਿੱਸਾ ਨਹੀਂ, ਸਿਰਫ ਨਾਕਾਮੀ ਵਾਲਾ। ਉਸ ਨੂੰ ਆਪਣੇ ਸਾਥੀ ਦੀ ਸੋਚ ਤੋਂ ਘੱਟ ਡਰ ਹੁੰਦਾ ਹੈ, ਪਰ ਆਪਣੇ ਫੈਸਲੇ ਤੋਂ ਵੱਧ। ਸਰੀਰ ਫੇਲ ਹੋ ਗਿਆ, ਉਹਦਾ ਮਨ ਇਹ ਮੰਨ ਲੈਂਦਾ ਹੈ ਅਤੇ ਮਨ ਦਾ ਇਹ ਫੈਸਲਾ ਉਸ ਘਟਨਾ ਤੋਂ ਵੀ ਜ਼ਿਆਦਾ ਭਾਰੀ ਹੋ ਜਾਂਦਾ ਹੈ। ਸਰੀਰਕ ਸੰਬੰਧ ਵਿੱਚ ਮੁਸ਼ਕਲ ਇਸ ਪੈਟਰਨ ਦੀ ਸਭ ਤੋਂ ਸਾਫ਼ ਮਿਸਾਲ ਹੈ, ਪਰ ਇਹ ਮੈਕੈਨਿਜ਼ਮ ਬਹੁਤ ਆਮ ਹੈ। ਮੈਂ ਇੱਥੇ ਆਪਣੀ ਨਿੱਜੀ ਜ਼ਿੰਦਗੀ ਤੋਂ 2 ਉਦਾਹਰਨਾਂ ਦੇਣਾ ਚਾਹਾਂਗਾ। ਨਿੱਕੇ ਹੁੰਦਿਆਂ ਮੇਰੀਆਂ ਅੱਖਾਂ ਬਹੁਤ ਲਾਲ ਹੋ ਜਾਇਆ ਕਰਦੀਆਂ ਸਨ, ਸ਼ਾਇਦ ਇੰਡੀਆ ਦੀ ਗਰਮੀ ਕਰਕੇ।
ਲੋਕਾਂ ਦੀ ਬਾਰ-ਬਾਰ ਇਸ ਟਿੱਪਣੀ ਕਾਰਨ ਮੈਂ ਇਸ ਵਿਸ਼ੇ ਤੇ ਬਹੁਤ ਸੈਂਸਿਟਿਵ ਹੋ ਗਿਆ। ਕਈ ਵਾਰ ਸਵੇਰੇ ਸ਼ੀਸ਼ੇ ਸਾਹਮਣੇ ਖਲੋਤਾ, ਮੇਰੀਆਂ ਅੱਖਾਂ ਬਿਲਕੁਲ ਸਾਫ਼ ਹੁੰਦੀਆਂ, ਲਾਲੀ ਰਹਿਤ। ਪਰ ਜਦੋਂ ਹੀ ਮੇਰੇ ਮਨ ਵਿੱਚ ਆਉਂਦਾ ਕਿਤੇ ਲਾਲ ਨਾ ਹੋ ਜਾਣ, ਅੱਖਾਂ ਇੱਕਦਮ ਲਾਲ ਸੁਰਖ ਹੋ ਜਾਂਦੀਆਂ। ਦੂਜੀ ਉਦਾਹਰਣ ਥੋੜਾ ਸਮਾਂ ਪਹਿਲਾਂ ਦੀ ਹੈ। ਮੇਰੇ ਦਿਲ ਦੀ ਧੜਕਣ ਘੱਟ ਹੋਣ ਲੱਗੀ ਅਤੇ ਮੈਨੂੰ ਲੰਮਾ ਤੁਰਨ ਵਿੱਚ ਮੁਸ਼ਕਲ ਆਉਣ ਲੱਗੀ। ਕਾਫੀ ਦੇਰ ਬਾਅਦ ਪਤਾ ਲੱਗਾ ਕਿ ਇਹ ਇੱਕ ਦਵਾਈ ਕਰਕੇ ਸੀ। ਮੈਂ ਦਵਾਈ ਛੱਡ ਦਿੱਤੀ ਤੇ ਸਭ ਠੀਕ ਹੋ ਗਿਆ। ਪਰ ਮਨ ਵਿੱਚ ਇੱਕ ਸਵਾਲ ਰਹਿ ਗਿਆ, ਕਿਤੇ ਮੇਰੇ ਦਿਲ ਵਿੱਚ ਕੋਈ ਨੁਕਸ ਤਾਂ ਨਹੀਂ। ਉਸ ਤੋਂ ਬਾਅਦ ਲੰਮੀ ਸੈਰ ਵੇਲੇ ਜਦੋਂ ਵੀ ਇਹ ਖਦਸ਼ਾ ਮਨ ਵਿੱਚ ਆਉਂਦਾ, ਮੇਰੇ ਦਿਲ ਦੀ ਧੜਕਣ ਇੱਕਦਮ ਘਟ ਜਾਂਦੀ ਅਤੇ ਤੁਰਨ ਵਿੱਚ ਦਿੱਕਤ ਆਉਣ ਲੱਗਦੀ। ਇਹੀ ਮੈਕੈਨਿਜ਼ਮ ਹੋਰ ਥਾਵਾਂ ਤੇ ਵੀ ਹੈ। ਕ੍ਰੀਏਟਿਵ ਬਣਨ ਦੀ ਕੋਸ਼ਿਸ਼ ਕਰਦੇ ਹੀ ਕ੍ਰੀਏਟੀਵਿਟੀ ਮਰ ਜਾਂਦੀ ਹੈ। ਰਿਲੈਕਸ ਕਰਨ ਦੀ ਕੋਸ਼ਿਸ਼ ਕਰਦੇ ਰਿਲੈਕਸ ਕਰਨਾ ਅਸੰਭਵ ਹੋ ਜਾਂਦਾ ਹੈ। ਮੁੱਕਦੀ ਗੱਲ, ਸਰੀਰ ਸਭ ਤੋਂ ਵਧੀਆ ਉਦੋਂ ਕੰਮ ਕਰਦਾ ਹੈ ਜਦੋਂ ਉਹਦੀ ਜਾਂਚ ਨਹੀਂ ਕੀਤੀ ਜਾ ਰਹੀ। ਦਿਲ ਸਭ ਤੋਂ ਵਧੀਆ ਉਦੋਂ ਧੜਕਦਾ ਹੈ ਜਦੋਂ ਉਹਦੇ ਬਾਰੇ ਚਿੰਤਾ ਨਹੀਂ ਹੋ ਰਹੀ। ਇਹ ਫਲਸਫਾ ਨਹੀਂ, ਇਹ ਸਰੀਰਕ ਵਿਗਿਆਨ ਹੈ। ਵਾਇਆਗਰਾ ਜਾਂ ਸਿਆਲਸ ਵਰਗੀਆਂ ਦਵਾਈਆਂ ਬਾਰੇ ਕਾਫੀ ਗਲਤਫਹਿਮੀਆਂ ਨੇ। ਇਹ ਮਰਦਾਨਗੀ ਲਈ ਜਾਦੂ ਦੀਆਂ ਗੋਲੀਆਂ ਨਹੀਂ, ਅਕਸਰ ਇਹ ਚਾਹਤ ਨਹੀਂ, ਭਰੋਸਾ ਵਾਪਸ ਲਿਆਉਂਦੀਆਂ ਨੇ। ਇਹ ਸਰੀਰ ਦੀ ਮਦਦ ਕਰਦੀਆਂ ਨੇ ਤਾਂ ਜੋ ਦਿਮਾਗ ਡਰ ਤੋਂ ਆਜ਼ਾਦ ਹੋ ਸਕੇ। ਇਹ ਕੀ ਦਾਤੇ ਲੱਗਾ ਹੈ ਦੇ ਅਹਿਸਾਸ ਨੂੰ ਘਟਾਉਂਦੀਆਂ ਨੇ, ਮੂਲਾਂਕਣ ਨੂੰ ਨਰਮ ਕਰਦੀਆਂ ਨੇ, ਇੱਕ ਬਫਰ ਪੈਦਾ ਕਰਦੀਆਂ ਨੇ। ਅਤੇ ਜਿਵੇਂ ਹੀ ਮੁਲਾਂਕਣ ਘਟਦਾ ਹੈ, ਸੁਰੱਖਿਆ ਵਾਪਸ ਆਉਂਦੀ ਹੈ। ਸੁਰੱਖਿਆ ਵੱਧਦੀ ਹੈ ਤਾਂ ਪੈਰਾਸਿੰਪੈਥੈਟਿਕ ਸਿਸਟਮ ਦੁਬਾਰਾ ਕੰਟਰੋਲ ਵਿੱਚ ਆ ਜਾਂਦਾ ਹੈ। ਕਈ ਮਰਦਾਂ ਵਿੱਚ ਜਦੋਂ ਭਰੋਸਾ ਵਾਪਸ ਆ ਜਾਂਦਾ ਹੈ, ਦਵਾਈ ਦੀ ਲੋੜ ਵੀ ਘਟ ਜਾਂਦੀ ਹੈ। ਇਹ ਇੱਕ ਗੱਲ ਦੱਸਦਾ ਹੈ, ਸਮੱਸਿਆ ਸਰੀਰਕ ਢਾਂਚੇ ਦੀ ਨਹੀਂ ਸੀ, ਧਿਆਨ ਦੀ ਸੀ। ਜ਼ਿਆਦਾਤਰ ਲੋਕ ਜੇ ਨਾ ਹੋਇਆ ਵਾਲੀ ਚਿੰਤਾ ਨੂੰ ਕਾਬੂ ਕਰਨ ਲਈ ਕੋਸ਼ਿਸ਼ ਵਧਾ ਦਿੰਦੇ ਨੇ, ਪਰ ਕੋਸ਼ਿਸ਼ ਅੱਗ ਤੇ ਪੈਟਰੋਲ ਪਾਉਣ ਵਰਗੀ ਹੁੰਦੀ ਹੈ। ਹੋਰ ਕੋਸ਼ਿਸ਼ ਦਾ ਮਤਲਬ ਹੋਰ ਨਿਗਰਾਨੀ, ਹੋਰ ਨਿਗਰਾਨੀ ਦਾ ਮਤਲਬ ਹੋਰ ਖਤਰੇ ਦਾ ਅਹਿਸਾਸ, ਹੋਰ ਖਤਰੇ ਦਾ ਅਹਿਸਾਸ ਦਾ ਮਤਲਬ ਹੋਰ ਨਾਕਾਮੀ। ਇਸ ਲਈ ਖਿਡਾਰੀਆਂ ਵਿੱਚ ਕਹਾਵਤ ਹੈ, ਤੁਸੀਂ ਚੋਕਿੰਗ ਤੋਂ ਜ਼ਬਰਦਸਤੀ ਬਾਹਰ ਨਹੀਂ ਨਿਕਲ ਸਕਦੇ। ਅਤੇ ਥੈਰੇਪਿਸਟ ਕਹਿੰਦੇ ਨੇ, ਤੁਸੀਂ ਸੋਚ ਕੇ ਓਵਰਥਿੰਕਿੰਗ ਤੋਂ ਬਾਹਰ ਨਹੀਂ ਆ ਸਕਦੇ। ਹੱਲ ਹੋਰ ਕੋਸ਼ਿਸ਼ ਕਰਨਾ ਨਹੀਂ, ਹੱਲ ਹੈ ਧਿਆਨ ਨੂੰ ਟੀਚੇ ਨਾਲੋਂ ਵੱਖ ਕਰਨਾ। ਹੋਰ ਕੋਸ਼ਿਸ਼ ਕਰਨ ਦਾ ਕੋਈ ਫਾਇਦਾ ਨਹੀਂ। ਸਰੀਰ ਨੂੰ ਹੁਕਮ ਕਰਨਾ ਕਿ ਆਹ ਕਰ, ਕੋਈ ਫਾਇਦਾ ਨਹੀਂ। ਜ਼ਬਰਦਸਤੀ ਭਰੋਸਾ ਵਧਾਉਣ ਦੀ ਕੋਸ਼ਿਸ਼ ਕਰਨਾ, ਕੋਈ ਫਾਇਦਾ ਨਹੀਂ। ਜੋ ਮਦਦ ਕਰਦਾ ਹੈ ਉਹ ਕਾਫੀ ਸ਼ਾਂਤ ਹੁੰਦਾ ਹੈ। ਨਤੀਜੇ ਦੀ ਬਜਾਏ ਅਨੁਭਵ ਵੱਲ ਵਾਪਸ ਆਉਣਾ। ਕਈ ਵਾਰੀ ਇਸ ਦਾ ਮਤਲਬ ਹੁੰਦਾ ਹੈ ਟੀਚਾ ਹੀ ਰੱਦ ਕਰ ਦੇਣਾ। ਕਿਤੇ ਪਹੁੰਚਣਾ ਹੈ, ਇਹ ਕੋਸ਼ਿਸ਼ ਛੱਡ ਦੇਣਾ। ਕੁਝ ਸਾਬਤ ਕਰਨਾ ਹੈ, ਇਸ ਦੀ ਲੋੜ ਨਾ ਸਮਝਣਾ। ਕੁਝ ਪੂਰਾ ਕਰਨਾ ਹੈ, ਇਹਦਾ ਖਿਆਲ ਹੀ ਛੱਡ ਦੇਣਾ। ਸੰਤੁਸ਼ਟ ਹੋ ਜਾਣਾ ਸਿਰਫ ਸਾਥੀ ਦੀ ਛੂਹ ਨਾਲ, ਉਹਦੇ ਸਰੀਰ ਦੀ ਗਰਮਾਹਟ ਨਾਲ, ਉਹਦੇ ਸਾਹ ਨਾਲ, ਸੰਪਰਕ ਨਾਲ। ਜਦੋਂ ਸਰੀਰ ਨੂੰ ਅਨੁਭਵ ਕਰਨ ਦੀ ਇਜਾਜ਼ਤ ਮਿਲ ਜਾਂਦੀ ਹੈ ਬਿਨਾਂ ਮਾਪੇ ਤੋਲੇ ਜਾਣ ਦੇ, ਤਾਂ ਇੱਕ ਦਿਲਚਸਪ ਗੱਲ ਵਾਪਰਦੀ ਹੈ। ਮਨ ਜੋ ਵੀ ਫੈਸਲਾ ਕਰੇ, ਨਰਵਸ ਸਿਸਟਮ ਉਹਦੇ ਲਈ ਪਹਿਲਾਂ ਤੋਂ ਤਿਆਰੀ ਕਰਨੀ ਛੱਡ ਦਿੰਦਾ ਹੈ। ਸੁਰੱਖਿਆ ਹੌਲੀ ਹੌਲੀ ਵਾਪਸ ਆਉਂਦੀ ਹੈ, ਦਿਨਾਂ ਵਿੱਚ, ਮਹੀਨਿਆਂ ਵਿੱਚ। ਇਸ ਲਈ ਨਹੀਂ ਕਿ ਤੁਸੀਂ ਧੱਕਾ ਕੀਤਾ, ਸਗੋਂ ਇਸ ਲਈ ਕਿ ਤੁਸੀਂ ਆਪਣੀ ਮੰਗ ਘਟਾ ਦਿੱਤੀ, ਧਿਆਨ ਕਿਤੇ ਹੋਰ ਲੈ ਗਏ। ਧਿਆਨ ਸਰੀਰ ਦੇ ਅੰਦਰਲੇ ਮਾਹੌਲ ਨੂੰ ਬਦਲ ਦਿੰਦਾ ਹੈ। ਮੈਂ ਕੀ ਕਰ ਰਿਹਾ ਦੀ ਬਜਾਏ ਮੈਂ ਕੀ ਮਹਿਸੂਸ ਕਰ ਰਿਹਾ, ਬਿਨਾਂ ਨਾਪੇ ਤੋਲਿਆ, ਬਿਨਾਂ ਕਿਸੇ ਨਤੀਜੇ ਦੀ ਉਮੀਦ ਦੇ। ਇਸੇ ਲਈ ਸੈਂਸਿਟਿਵ ਫੋਕਸ ਸਰੀਰਕ ਸੰਬੰਧ ਦੁਬਾਰਾ ਜੀਵਤ ਕਰਨ ਵਿੱਚ ਬਹੁਤ ਕਾਮਯਾਬ ਹੁੰਦਾ ਹੈ। ਇਸੇ ਲਈ ਖਿਡਾਰੀਆਂ ਨੂੰ ਸਿਖਾਇਆ ਜਾਂਦਾ ਹੈ ਧਿਆਨ ਕਿੱਥੇ ਰੱਖਣਾ ਹੈ। ਇਸੇ ਲਈ ਸੰਗੀਤਕਾਰ ਪ੍ਰਦਰਸ਼ਨ ਦੌਰਾਨ ਆਪਣੇ ਆਪ ਨੂੰ ਨਾ ਸੁਣਨ ਤੋਂ ਬਚਦੇ ਹਨ। ਮਕਸਦ ਕੰਟਰੋਲ ਨਹੀਂ, ਮਕਸਦ ਹੈ ਸਰੀਰ ਤੇ ਭਰੋਸਾ। ਜੇ ਅਜਿਹਾ ਕੁਝ ਤੁਹਾਡੇ ਨਾਲ ਵਾਪਰਿਆ, ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਅੰਦਰੋਂ ਟੁੱਟ ਚੁੱਕੇ ਹੋ, ਤੁਸੀਂ ਕਮਜ਼ੋਰ ਹੋ, ਤੁਹਾਡੇ ਵਿੱਚ ਚਾਹਤ ਦੀ ਘਾਟ ਹੈ, ਜਾਂ ਤੁਹਾਡੀ
ਮਰਦਾਨਗੀ ਘਟ ਗਈ ਹੈ। ਇਸ ਦਾ ਮਤਲਬ ਸਿਰਫ ਇਹ ਹੈ ਕਿ ਤੁਹਾਡਾ ਨਰਵਸ ਸਿਸਟਮ ਸੁਰੱਖਿਆ ਮੋਡ ਵਿੱਚ ਚਲਾ ਗਿਆ ਸੀ, ਅਤੇ ਸੁਰੱਖਿਆ ਮੋਡ ਵਿੱਚ ਜਾਣਾ ਨਾਕਾਮੀ ਦੀ ਨਿਸ਼ਾਨੀ ਨਹੀਂ, ਇਹ ਬਾਇਓਲੋਜੀ ਹੈ। ਇਸ ਗੱਲ ਨੂੰ ਸਮਝਣਾ ਤੁਰੰਤ ਹੱਲ ਨਹੀਂ, ਪਰ ਇਹ ਸਾਰਿਆਂ ਤੋਂ ਭਾਰੀ ਪਰਤ ਹਟਾਉਂਦਾ ਹੈ, ਸ਼ਰਮ ਦੀ ਪਰਤ। ਅਤੇ ਜਿਵੇਂ ਹੀ ਸ਼ਰਮ ਦੀ ਪਕੜ ਘਟਦੀ ਹੈ, ਨਿਗਰਾਨੀ ਘਟਣ ਲੱਗਦੀ ਹੈ। ਜਦੋਂ ਨਿਗਰਾਨੀ ਘਟਦੀ ਹੈ ਤੇ ਦਿਮਾਗ ਸੁਰੱਖਿਅਤ ਮਹਿਸੂਸ ਕਰਦਾ ਹੈ। ਸਰੀਰ ਹੁਕਮ ਨਾਲ ਨਹੀਂ, ਤਿਆਰੀ ਨਾਲ ਚੱਲਦਾ ਜਦੋਂ ਉਹ ਤਿਆਰ ਹੋਵੇ। ਅਗਲੀ ਵਾਰੀ ਜਦੋਂ ਤੁਸੀਂ ਮਹਿਸੂਸ ਕਰੋ ਕਿ ਸਭ ਕੁਝ ਢਹਿਣ ਲੱਗਾ ਹੈ, ਅਤੇ ਜੇ ਉਹ ਪਲ ਤੁਹਾਨੂੰ ਬਹੁਤ ਮਹੱਤਵਪੂਰਨ ਲੱਗਦਾ ਹੋਵੇ, ਆਪਣੇ ਆਪ ਤੋਂ ਇੱਕ ਸਵਾਲ ਪੁੱਛੋ, ਮੇਰਾ ਧਿਆਨ ਕਿੱਥੇ ਹੈ? ਅਕਸਰ ਨਤੀਜਾ ਨਾ ਹੁਨਰ ਤੇ ਟਿਕਿਆ ਹੁੰਦਾ, ਨਾ ਤਾਕਤ ਤੇ, ਨਾ ਹੀ ਇੱਛਾ ਸ਼ਕਤੀ ਤੇ। ਨਤੀਜਾ ਤੈਅ ਹੁੰਦਾ ਸੁਚੇਤਨਾ ਕਿੱਥੇ ਟਿਕੀ ਹੋਈ ਹੈ। ਤੁਸੀਂ ਫੇਲ ਨਹੀਂ ਹੋ ਰਹੇ, ਤੁਸੀਂ ਆਪਣੇ ਆਪ ਨੂੰ ਲੋੜ ਤੋਂ ਵੱਧ ਨੇੜੇ ਤੋਂ ਦੇਖ ਰਹੇ ਹੋ। ਅਤੇ ਜਿਵੇਂ ਹੀ ਤੁਸੀਂ ਦੁਬਾਰਾ ਬਾਹਰ ਵੱਲ ਵੇਖਣਾ ਸਿੱਖ ਲੈਂਦੇ ਹੋ, ਉਹ ਸਿਸਟਮ ਜੋ ਪਹਿਲਾਂ ਢਹਿ ਗਿਆ ਸੀ ਉਸੇ ਤਰ੍ਹਾਂ ਕੰਮ ਕਰਨਾ ਸ਼ੁਰੂ ਕਰ ਦਿੰਦਾ ਜਿਵੇਂ ਉਹ ਬਣਾਇਆ ਗਿਆ ਸੀ। ਅੱਜ ਦੀ ਐਪੀਸੋਡ ਆਪਾਂ ਇੱਥੇ ਖਤਮ ਕਰਦੇ ਹਾਂ। ਅਗਲੀ ਵਾਰੀ ਫਿਰ ਮਿਲਾਂਗੇ ਇੱਕ ਨਵੇਂ ਵਿਚਾਰ ਨਾਲ। ਮੈਂ ਹਾਂ ਤੁਹਾਡਾ ਆਪਣਾ ਰਿਸ਼ਪਾਲ ਸਹੋਤਾ।